प्यारे बच्चों, सत श्री अकाल। प्यारे बच्चों, उम्मीद है कि तुसी अपने घरां दे विच बिल्कुल सुरक्षित ते तंदुरुस्त होवोगे ते अज दे पढ़ाई जाण वाले विषय दे लई बहुत ही उत्सुक भी होवोगे। तो जिवें कि असी जाणदे हां कि किसे भी चीज दी जानकारी लैण दे लई साडे कोल उहदे नाल संबंधित सारी समगरी भी होनी चाहीदी है, पर असी ते घरां विच हाँ, हो सकदा कि साडे कोल किताबां ना होण, पर असी की करना है, असी जेकर साडे कोल साडे संगी साथियां दी कोई किताब पई होई है उस नूं भी वरतों विच लिया सकदे हाँ, जेकर नहीं है ते असी घट्टो घट अपनी कोई पुरानी कापी पेंसिल पेन दी वरतों करदे होए जिहड़ी भी चीज़ अज असी तुहाडे नाल सांझी करन जा रहे हाँ, उस चीज़ नूं अपनियां कापियां ते भी जरूर नोट करदे जावांगे। साड़ी अज दी जमात पंजवी दा अध्याय पाठ दो प्रवास है। इस अध्याय दे शुरू करन तो पहला असी की शुरू करांगे कि सानू पता होना चाहिदा है कि साडे पहले अध्याय दा साडे इस अध्याय दे नाल की संबंध है। जिवें कि असी जानदे हां कि असी पिछले पाठ बदलदे वक्त बदलदे परिवार दे विच पढ़िया सी कि अज दे समय दे विच परिवारां दा की स्वरूप हो रहा है। अजकल साडे परिवार पहलां दे परिवारां दे नालों बहुत ज्यादा तब्दीली दे विच आ रहे हन। पहलां दे परिवारां दे ने ते हुण दे परिवारां विच जो बदलाव आ रहे हन उस दा एक बदलाव दा कारण साडा प्रवास भी है। प्रवास कि तुसी परिवास शब्द दे बारे विच पहला कितेओं जानकारी हासिल कीती है? जरा सोचो इस चीज दे बारे विच कि की हो सकदा है परिवास, कि तुहानू किसे तरह दी इस चीज दे बारे विच समझ है कि परिवास की हो सकदा है। चलो बच्चो, आपां परिवास नू शुरू करन तो पहला एक गल सांझी करदे हां। तुसी जरा अपने मन विच झात मार के देखो कि तुहाडे कोई मासी जी, मासड़ जी, चाचा जी, ताया जी, मामा जी, तुहाडे कोई भी रिश्तेदार किते बाहरले देश विच गया है? चलो जरा सोचो इस चीज दे बारे विच कि तुहाडा कोई रिश्तेदार किते बाहरले विदेश दे विच किसे काम दे लई जां किसी वजह करके गया होया है। हां जी सोचो, शाबाश शाबाश बोलो, हां वेरी गुड, बहुत वधिया। जेकर किसी दे परिवार दे विच्चों कोई इंसान बाहर नहीं गया, मान लो कि कोई बंदा विदेश विच ते काम करने नहीं गया, पर गया किथे है वो अपने किसी दूसरी शहर दे विच काम करने चला गया या किसी दूसरे राज दे विच काम करने चला गया, पर तुहाडे घर दे विच्चों दे बाहर चला गया, कि इस तरह का कोई गया है? हाँ जी सोचो इस चीज दे बारे विच कि साडे परिवार दे विच, ਸਾਡੇ ਪਰਿਵਾਰ ਤੋਂ ਬਾਹਰ ਜਾਂ ਸਾਡੇ ਆਲੇ ਦੁਆਲੇ ਗਲੀ ਮੁਹੱਲੇ ਦੇ ਵਿੱਚ ਕੀ ਕੋਈ ਇਨਸਾਨ ਕਿਸੇ ਕੰਮ ਦੀ ਤਲਾਸ਼ ਦੇ ਲਈ ਜਾਂ ਕਿਸੇ ਵੀ ਕਾਰਨ ਦੇ ਕਰਕੇ ਵਿਦੇਸ਼ ਦੇ ਵਿੱਚ ਜਾਂ ਫਿਰ ਸਾਡੇ ਆਪਣੇ ਦੇਸ਼ ਦੇ ਕਿਸੇ ਹੋਰ ਖੇਤਰ ਵਿੱਚ, ਕਿਸੇ ਹੋਰ ਰਾਜ ਦੇ ਵਿੱਚ ਕੀ ਕੋਈ ਵਿਅਕਤੀ ਗਿਆ ਹੈ? ਹਾਂਜੀ ਸ਼ਾਬਾਸ਼, ਜ਼ਰੂਰ ਸੋਚੋ ਇਹਦੇ ਬਾਰੇ ਵਿੱਚ। ਹਾਂਜੀ ਚਲੋ ਆਪਾਂ ਫਿਰ ਅੱਜ ਦੀ ਸ਼ੁਰੂਆਤ ਇਸੇ ਚੀਜ਼ ਤੋਂ ਹੀ ਕਰਦੇ ਹਾਂ। ਚਲੋ ਆਪਾਂ ਇੱਕ ਹੋਰ ਚੀਜ਼ ਸਾਂਝੀ ਕਰਕੇ ਦੇਖਦੇ ਹਾਂ। ਅਸੀਂ ਮਹਿਸੂਸ ਕਰਦੇ ਹਾਂ ਕਿ ਸਿਰਫ ਇਨਸਾਨ ਹੀ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਂਦੇ ਹਨ, ਕਿ ਕੋਈ ਹੋਰ ਵੀ ਹੈ ਜੋ ਇੱਕ ਥਾਂ ਤੋਂ ਦੂਜੀ ਥਾਂ ਦੇ ਉੱਪਰ ਜਾਂਦਾ ਹੈ? ਹਾਂਜੀ ਜਰਾ ਸੋਚ ਕੇ ਦੇਖੋ ਉਸ ਚੀਜ਼ ਦੇ ਬਾਰੇ ਵਿੱਚ ਕਿ ਜਿੱਦਾਂ ਅਸੀਂ ਆਪਣੇ ਕੰਮ ਦੇ ਲਈ, ਅਸੀਂ ਆਪਣੇ ਕਿਸੇ ਸਮਾਜਿਕ ਕਾਰਨ ਕਰਕੇ, ਅਸੀਂ ਕਿਸੇ ਆਪਣੀ ਆਰਥਿਕ ਲੋੜ ਕਰਕੇ ਇੱਕ ਥਾਂ ਤੋਂ ਦੂਜੀ ਥਾਂ ਦੇ ਉੱਪਰ ਚਲੇ ਜਾਂਦੇ ਹਾਂ, ਕੀ ਕੋਈ ਪਸ਼ੂ ਪੰਛੀ ਜਾਨਵਰ ਵੀ ਇਸ ਤਰ੍ਹਾਂ ਕਰਦੇ ਹਨ? ਹਾਂਜੀ ਜ਼ਰੂਰ ਸੋਚੋ ਇਸ ਚੀਜ਼ ਦੇ ਬਾਰੇ ਵਿੱਚ। ਤੁਸੀਂ ਕਦੀ ਦੇਖਿਆ ਹੈ ਕਿ ਤੁਹਾਡੇ ਆਲੇ ਦੁਆਲੇ ਤੁਹਾਨੂੰ ਕੋਈ ਇਦਾਂ ਦਾ ਪੰਛੀ ਨਜ਼ਰ ਆਇਆ ਹੋਵੇ ਜਿਹੜਾ ਪਹਿਲਾਂ ਤੁਸੀਂ ਕਦੀ ਵੀ ਨਹੀਂ ਦੇਖਿਆ ਸੀ? ਕਦੀ ਇਸ ਚੀਜ਼ ਦੇ ਬਾਰੇ ਵਿੱਚ ਵਿਚਾਰ ਕੀਤਾ ਹੈ? ਹਾਂਜੀ ਬਿਲਕੁਲ, ਬਹੁਤ ਵਧੀਆ ਬਹੁਤ ਵਧੀਆ। ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਇਨਸਾਨ ਹੀ ਨਹੀਂ ਸਗੋਂ ਪੰਛੀ ਵੀ ਜਿਹੜੇ ਹੈ ਉਹ ਵੀ ਸਮੇਂ ਸਮੇਂ ਦੇ ਉੱਤੇ ਇੱਕ ਥਾਂ ਤੋਂ ਦੂਜੀ ਥਾਂ ਦੇ ਉੱਪਰ ਜਿੱਥੇ ਉਹਨਾਂ ਨੂੰ ਮਹਿਸੂਸ ਹੁੰਦਾ ਹੈ ਕਿ ਇੱਕ ਜਗ੍ਹਾ ਬਦਲ ਕੇ ਦੂਜੀ ਜਗ੍ਹਾ ਦੇ ਉੱਪਰ ਜਾਣ ਦੇ ਨਾਲ ਉਹਨਾਂ ਦੀਆਂ ਜੀਵਨ ਦੀਆਂ
ਲੋੜਾਂ ਪੂਰੀਆਂ ਹੋਣਗੀਆਂ ਤੇ ਉਹ ਕੀ ਕਰਦੇ ਹਨ, ਇੱਕ ਜਗ੍ਹਾ ਤੋਂ ਬਦਲ ਕੇ ਦੂਜੀ ਜਗ੍ਹਾ ਦੇ ਵਿੱਚ ਚਲੇ ਜਾਂਦੇ ਹਨ। ਸਾਡੇ ਹਜ਼ਾਰਾਂ ਪੰਛੀ ਵੱਖ ਵੱਖ ਦੇਸ਼ਾਂ ਤੋਂ ਚੱਲ ਕੇ ਇੰਨੀ ਦੂਰ ਦੀ ਉਡਾਨ ਭਰ ਕੇ ਸਾਡੇ ਦੇਸ਼ ਦੇ ਵਿੱਚ ਉਹ ਥਾਂ ਲੱਭ ਲੈਂਦੇ ਹੈ ਜਿੱਥੇ ਉਹਨਾਂ ਦੇ ਲਈ ਜੀਵਨ ਵਧੀਆ ਤਰੀਕੇ ਦੇ ਨਾਲ ਸੰਭਵ ਹੋਵੇ। ਤੁਸੀਂ ਜ਼ਰਾ ਦੇਖੋ ਧਿਆਨ ਦੇ ਨਾਲ, ਤੁਹਾਨੂੰ ਅਸੀਂ ਇੱਕ ਪੰਛੀ ਦੀ ਤਸਵੀਰ ਦਿਖਾ ਰਹੇ ਹਾਂ, ਜ਼ਰਾ ਇਸ ਪੰਛੀ ਦੀ ਤਸਵੀਰ ਵੱਲ ਵੇਖੋ। ਹਾਂਜੀ, ਸਾਰੇ ਬੱਚੇ ਦੇਖ ਰਹੇ ਹਨ ਇਸ ਤਸਵੀਰ ਵੱਲ? ਹਾਂ, ਦੇਖੋ, ਜ਼ਰੂਰ ਦੇਖੋ ਇਸ ਤਸਵੀਰ ਵੱਲ। ਅੱਛਾ, ਇੱਕ ਹੋਰ ਤਸਵੀਰ ਵੀ ਦਿਖਾ ਰਹੇ ਹਾਂ, ਇਸ ਪੰਛੀ ਵੱਲ ਵੀ ਜ਼ਰਾ ਧਿਆਨ ਦੇ ਨਾਲ ਦੇਖੋ। ਹਾਂਜੀ, ਸ਼ਾਬਾਸ਼, ਦੇਖੋ। ਹਾਂ, ਤੁਹਾਨੂੰ ਪਹਿਲੋਂ ਕਦੀ ਇਹ ਪੰਛੀ ਆਪਣੇ ਆਲੇ ਦੁਆਲੇ ਵਿੱਚ ਨਜ਼ਰ ਆਉਂਦਾ ਹੈ? ਕਦੀ ਵੇਖੇ ਤੁਸੀਂ ਇਹ ਪੰਛੀ ਆਪਣੇ ਆਲੇ ਦੁਆਲੇ ਦੇ ਵਿੱਚ? ਹਾਂਜੀ, ਨਹੀਂ ਵੇਖੇ ਹੋਏ ਹੋਣਗੇ, ਕਿਉਂਕਿ ਇਹ ਪੰਛੀ ਸਾਡੇ ਆਪਣੇ ਦੇਸ਼ ਦੇ ਪੰਛੀ ਨਹੀਂ ਹਨ। ਇਹ ਤੇ ਸਮੇਂ ਤੇ ਸਥਿਤੀਆਂ ਦੇ ਅਨੁਸਾਰ ਹੀ ਬਦਲਾਵ ਨੂੰ ਮਹਿਸੂਸ ਕਰਦੇ ਹੋਏ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਦੇ ਲਈ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੱਕ ਪਹੁੰਚਦੇ ਰਹਿੰਦੇ ਹਨ। ਇਸ ਤਰ੍ਹਾਂ ਦੇ ਪੰਛੀਆਂ ਨੂੰ ਅਸੀਂ ਕੀ ਕਹਿ ਦਿੰਦੇ ਹਾਂ? ਵੈਰੀ ਗੁੱਡ, ਮੇਰੇ ਮਗਰ ਬੋਲੋ, ਸ਼ਾਬਾਸ਼। ਕੀ ਕਹਾਂਗੇ ਅਸੀਂ ਇਸ ਤਰ੍ਹਾਂ ਦੇ ਪੰਛੀਆਂ ਨੂੰ? ਇਸ ਤਰ੍ਹਾਂ ਦੇ ਪੰਛੀ ਨੂੰ ਅਸੀਂ ਪ੍ਰਵਾਸੀ ਪੰਛੀ ਕਹਿੰਦੇ ਹਾਂ, ਜਿਹੜੇ ਇੱਕ ਮੌਸਮ ਦੇ ਬਦਲ ਦੇ ਅਨੁਸਾਰ ਦੂਜੀ ਜਗ੍ਹਾ ਦੇ ਉੱਪਰ ਆਪਣੀਆਂ ਲੋੜਾਂ ਪੂਰੀਆਂ ਕਰਨ ਦੇ ਲਈ ਪਹੁੰਚ ਜਾਂਦੇ ਹਨ, ਉਹਨਾਂ ਨੂੰ ਅਸੀਂ ਪ੍ਰਵਾਸੀ ਪੰਛੀ ਕਹਿੰਦੇ ਹਾਂ। ਇਸੇ ਤਰ੍ਹਾਂ ਦੇ ਨਾਲ ਸਾਡੇ ਆਲੇ ਦੁਆਲੇ ਦੇ ਵਿੱਚ, ਸਾਡੇ ਪਰਿਵਾਰਾਂ ਦੇ ਵਿੱਚ ਬਹੁਤ ਸਾਰੇ ਲੋਕ ਹੋਣਗੇ ਜਿਹੜੇ ਕਿ ਸਮੇਂ ਦੇ ਨਾਲ ਕਿਸੇ ਵੀ ਆਪਣੇ ਸਮਾਜਿਕ ਕਾਰਨ ਕਰਕੇ, ਕਿਸੇ ਆਪਣੇ ਆਰਥਿਕ ਕਾਰਨ ਕਰਕੇ ਜਾਂ ਕਿਸੇ ਵੀ ਕਾਰਨ ਦੇ ਕਰਕੇ ਆਪਣੀ ਇੱਕ ਜਗ੍ਹਾ ਨੂੰ ਛੱਡ ਕੇ ਦੂਜੀ ਜਗ੍ਹਾ ਦੇ ਉੱਪਰ ਪਹੁੰਚ ਜਾਂਦੇ ਹਨ। ਜਦੋਂ ਦੂਜੀ ਜਗ੍ਹਾ ਦੇ ਉੱਪਰ ਪਹੁੰਚਦੇ ਹਨ ਤੇ ਉੱਥੇ ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ ਹਨ, ਉਹਨਾਂ ਨੂੰ ਰਹਿਣ ਸਹਿਣ ਵਿੱਚ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ ਹਨ, ਉਹਨਾਂ ਨੂੰ ਉਸ ਦੇ ਸੰਬੰਧ ਦੇ ਵਿੱਚ ਆਪਣਾ ਜੀਵਨ ਨੂੰ ਵਧੀਆ ਤਰ੍ਹਾਂ ਦੇ ਨਾਲ ਚਲਾਉਣ ਦੇ ਲਈ ਕਿਹੋ ਜਿਹੀਆਂ ਮੁਸ਼ਕਲਾਂ ਆਉਂਦੀਆਂ ਹਨ, ਕੀ ਕਦੀ ਅਸੀਂ ਇਸ ਦੇ ਬਾਰੇ ਵਿੱਚ ਵਿਚਾਰ ਕੀਤਾ ਹੈ? ਚਲੋ ਅਸੀਂ ਇਸ ਤਰ੍ਹਾਂ ਕਰਦੇ ਹਾਂ, ਮੰਨ ਲਓ ਤੁਸੀਂ ਆਪਣੇ ਮਾਤਾ ਪਿਤਾ ਦੇ ਨਾਲ ਇੱਕ ਇਸ ਤਰ੍ਹਾਂ ਦੀ ਜਗ੍ਹਾ ਤੇ ਪਹੁੰਚ ਜਾਂਦੇ ਹੋ ਜਿੱਥੇ ਦੇ ਲੋਕਾਂ ਦਾ ਰਹਿਣ ਸਹਿਣ ਵੀ ਵੱਖਰਾ ਹੈ, ਉਹਨਾਂ ਦੀ ਭਾਸ਼ਾ ਵੀ ਵੱਖਰੀ ਹੈ ਤੇ ਤੁਹਾਨੂੰ ਉੱਥੇ ਬਿਠਾ ਦਿੱਤਾ ਗਿਆ ਹੈ। ਹੁਣ ਤੁਸੀਂ ਮਹਿਸੂਸ ਕਰੋ ਕਿ ਤੁਸੀਂ ਉੱਥੇ ਕਿਸ ਤਰ੍ਹਾਂ ਦੇ ਨਾਲ ਆਪਣੀ ਮੰਗਾਂ ਮੰਨੋਗੇ, ਤੁਸੀਂ ਉੱਥੇ ਕਿਸ ਤਰ੍ਹਾਂ ਦੇ ਨਾਲ ਸਕੂਲ ਦੇ ਵਿੱਚ ਪੜ੍ਹਾਈ ਕਰੋਗੇ ਜਿੱਥੇ ਤੁਹਾਡੇ ਸਾਥੀ ਵੀ ਨਹੀਂ ਹਨ, ਜਿੱਥੇ ਤੁਹਾਡੀ ਗੱਲਬਾਤ ਸੁਣਨ ਵਾਲੇ ਸਮਝਣ ਵਾਲੇ ਲੋਕ ਬਹੁਤ ਘੱਟ ਹਨ, ਉੱਥੇ ਸਾਨੂੰ ਕਿੰਨੀਆਂ ਮੁਸ਼ਕਲਾਂ ਆਉਣਗੀਆਂ? ਸੋਚੋ ਜ਼ਰਾ ਇਸ ਚੀਜ਼ ਦੇ ਬਾਰੇ ਵਿੱਚ ਵੀ, ਕਿੰਨੀਆਂ ਮੁਸ਼ਕਲਾਂ ਸਾਨੂੰ ਆ ਸਕਦੀਆਂ ਹੈਗੀਆਂ, ਕਿੰਨੀਆਂ ਤਰ੍ਹਾਂ ਦੀਆਂ ਸਾਨੂੰ ਸਮੱਸਿਆਵਾਂ ਆਉਣਗੀਆਂ। ਜਦੋਂ ਅਸੀਂ ਸਬਜ਼ੀ ਲੈਣ ਜਾਵਾਂਗੇ ਉਹ ਬੰਦਾ ਸਾਡੀ ਜੇ ਭਾਸ਼ਾ ਹੀ ਨਾ ਸਮਝੇ ਤਾਂ ਫਿਰ ਕੀ ਹੋਏਗਾ? ਕੀ ਹੋਏਗਾ ਫਿਰ ਉਸ ਬੱਚੇ ਨੂੰ? ਕਿੰਨੀ ਵੱਡੀ ਮੁਸ਼ਕਲ ਹੋਏਗੀ ਜਿਹੜਾ ਨਵੇਂ ਸਕੂਲ ਦੇ ਵਿੱਚ ਜਾਏਗਾ ਔਰ ਉੱਥੇ ਜਾ ਕੇ ਉੱਥੇ ਦੀਆਂ ਸਾਰੀਆਂ ਹਾਲਾਤ ਹੀ ਹੋਰ ਨਜ਼ਰ ਆ ਰਹੀਆਂ ਹਨ, ਉੱਥੇ ਦੇ ਅਧਿਆਪਕਾਂ ਦਾ ਰਹਿਣ ਸਹਿਣ, ਉਹਨਾਂ ਦਾ ਗੱਲਬਾਤ ਦਾ ਤਰੀਕਾ ਉਹਨੂੰ ਉਹਦੇ ਆਸਾਨ ਸਰਾਂ ਦੇ ਨਾਲ ਮਹਿਸੂਸ ਨਹੀਂ ਹੋ ਰਿਹਾ ਤੇ ਫਿਰ ਕਿੰਨੀ ਵੱਡੀ ਮੁਸ਼ਕਲ ਹੋ ਸਕਦੀ ਹੈ? ਕਦੀ ਤੁਸੀਂ ਮਹਿਸੂਸ ਕੀਤਾ ਇਸ ਚੀਜ਼ ਦੇ ਬਾਰੇ ਵਿੱਚ? ਹਾਂਜੀ, ਸ਼ਾਬਾਸ਼ ਕਰੋ, ਇਸ ਚੀਜ਼ ਦੇ ਬਾਰੇ ਵਿੱਚ ਸੋਚੋ ਕਿ ਸਾਡੇ ਨਾਲ ਜੇ ਇਸ ਤਰ੍ਹਾਂ ਦਾ ਹੋਵੇ ਤਾਂ ਫਿਰ ਕੀ ਹੋਏਗਾ? ਕੀ ਹੋਏਗਾ ਫਿਰ? ਕਿੱਦਾਂ ਅਸੀਂ ਆਪਣੀ ਗੱਲ ਨੂੰ ਸਾਹਮਣੇ ਰੱਖਾਂਗੇ? ਕਿਵੇਂ ਅਸੀਂ ਆਪਣੇ ਆਪ ਨੂੰ ਸੁਖਾਵੇਂ ਮਾਹੌਲ ਤੱਕ ਲੈ ਕੇ ਜਾਵਾਂਗੇ? ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਆਪਣੇ ਇਸ ਅਧਿਆਏ ਪ੍ਰਵਾਸ ਦੇ ਵਿੱਚ ਪੜ੍ਹਾਂਗੇ, ਸਮਝਾਂਗੇ ਤੇ ਵੱਧ ਤੋਂ ਵੱਧ ਇਹਦੇ ਨਾਲ ਅਸੀਂ ਜਾਣਕਾਰੀ ਵੀ ਸਾਂਝੀ ਜ਼ਰੂਰ ਕਰਾਂਗੇ। ਇਸ ਲਈ ਤੁਸੀਂ ਆਪਣੀਆਂ ਕਾਪੀਆਂ, ਆਪਣੀਆਂ ਪੈਨਸਲਾਂ ਜ਼ਰੂਰ ਤਿਆਰ ਕਰੋ। ਜਿਹੜੀ ਵੀ ਗੱਲ ਤੁਹਾਨੂੰ ਦੱਸੀ ਜਾਏਗੀ ਤੁਸੀਂ ਉਸਨੂੰ ਨਾਲ ਨਾਲ ਹੀ ਜ਼ਰੂਰ ਨੋਟ ਵੀ ਕਰਦੇ ਰਹਿਣਾ ਹੈ ਤੇ ਜੇਕਰ ਕਿਸੇ ਦੇ ਕੋਲ ਕਿਤਾਬ ਨਹੀਂ ਹੈ, ਅਸੀਂ ਇੱਥੇ ਜਿਹੜੀ ਕਿਤਾਬ ਪੜ੍ਹਾਂਗੇ ਤੁਸੀਂ ਸਾਰੇ ਬੱਚਿਆਂ ਨੇ ਪਿੱਛੇ ਪਿੱਛੇ ਬੋਲ ਕੇ ਉਸ ਕਿਤਾਬ ਦੀ ਦੁਹਰਾਈ ਵੀ ਕਰਨੀ ਹੈ ਤਾਂ ਕਿ ਸਾਨੂੰ ਜਿਹੜੀ ਵੀ ਚੀਜ਼ ਅੱਜ ਦੇ ਵਿਸ਼ੇ ਦੇ ਬਾਰੇ ਦੱਸੀ ਜਾਏਗੀ ਉਸਦੀ ਪੂਰੀ ਸਮਝ ਹੋਵੇ ਅਤੇ ਅਸੀਂ ਉਸ ਚੀਜ਼ ਦੇ ਬਾਰੇ ਵਿੱਚ ਵੱਧ ਤੋਂ ਵੱਧ
जानकारी भी हासिल कर ली। ते चलो बेटा असीं शुरू करते हाँ पहली चीज तो अपने अज दे पहले शब्द तो जिहड़ा कि साढ़े अध्याय का नाम भी है। की नाम है सारे बोलो? शाबाश। की नाम है इसका? परवास। अच्छा बेटा जिहड़ा परवास है, परवास दो शब्दां दे नाल बनता है। पहला है पर ते वास। देखो बेटा असि जो इन्हों देखते हाँ तोड़ के पढ़ते हाँ तो इन असि पढ़ा पर वास भाव के पर तो की हो जाता होर जगह ते वास की हैगा उत्थे जाके रहना ओपरी जगह के उपर जाके वसना की कहाउंदा है परवास कहाउंदा है। ओपरी जगह के उपर जाके वसण असि की कहिंदे हाँ असि परवास कहिंदे हाँ। हाँ जी जे असि परवास के बारे में गल कर जा रहे हाँ तो असी ये बारे समझे कि कुछ पंछी होंगे जेड़े के परवास करके एक जगह तो दूजी जगह के उपर पहुँचते हैं। तो इस तो इलावा साडे समाज के विच साडे परिवारों के विच साडे बहुत सारे जेड़े लोग ने वो भी एक जगह तो दूजी जगह के उपर जाके अपने जीवन को सुखावां बनाउण दे लई पहुंच करदे हन ते ओह वी साडा की हो जांदा है परवास। उस नूं की कह दिंदे हां असीं परवास। ते चलो असीं इस अध्याय दी शुरुआत करदे हां। ओनू दे पिता जी थर्मल प्लांट विच इंजीनियर सन, हुण उहनां दी बदली दूर नवें बन रहे थर्मल प्लांट विच हो गई सी। पहले स्थान तो बहुत दूर होण करके सोनू दे सारे परिवार नू उत्थे जाना पैना सी। नवा थर्मल प्लांट शहर तो काफ़ी दूर दे इलाके विच बन रहा सी। उत्थे कम करन वालियां लई नवी कलोनी बनाई गई सी। सोनू नू उत्थों दे स्कूल विच दाखल करवाया गया, पर सोनू दा उत्थे बिल्कुल दिल नहीं लग रहा सी। उसनू अपने शहर वाले दोस्त याद आ रहे सन। वो घर आके अपनी मम्मी डैडी नू कहन लगा, इत्थे मेरे कोई दोस्त नहीं हन, मैनू अपने पुराने स्कूल दे दोस्त बहुत याद आउंदे हन। उसकी मम्मी ने समझाया कि थोड़े दिनों विच उस दे इत्थे भी दोस्त बन जाएंगे, फिर उसका दिल लग जाएगा। हाँ जी बच्चों, हुण तुसी इस अध्याय नू पढ़ते हुए की देखिया? जरा सोचो इस बारे विच कि की होया होएगा इस अध्याय दे विच। जरा सोचो। शाबाश। हाँ जी बच्चों, ते तुसी इस अध्याय विच की देखिया? असी पढ़िया कि एक लड़का है जिसका नाम की है, हाँ जी बोलो की नाम है बच्चे का? वेरी गुड, तुसी बिल्कुल सही जा रहे हो। उस बच्चे का नाम है सोनू। ते सोनू नाल की होया कि उसके पिता जी जेड़े एक थर्मल प्लांट दे विच की काम करदे जी? शाबाश बोलो, की काम करदे आ हो? हाँ जी, वो थर्मल प्लांट दे विच एक इंजीनियर हन ते उना दी दूर दुराडे इलाके विच बदली हो गई है। हुण उना दी बदली तो दूर इलाके विच हो गई है ते उन्हों तो काम करके जाना पैना सी। ते नालो की हो उना दे हो गया कि सोनू नू अपने माता जी दे नाल भी उना दे नाल जान वास्ते मजबूर होना पिया, क्योंकि पिता दे नाल उन्होंने भी नाल जाना पैना सी। ते जदों हुण उत्थे जांदे है ते उस सोनू दा नवे स्कूल दे विच दाखला करवा दिता जांदा। ते जो नवे स्कूल विच दाखल हुंदा है ते सोनू दा उत्थे की लगदा भला? दिल लगदा स्कूल विच उहदा? हां हां दसो, शाबाश, लगदा दिल उहदा? नहीं लगदा। क्यों नहीं लगदा? क्योंकि उत्थे उसदा कोई भी दोस्त नहीं है, उत्थे उसनू जान पहचान दे लोग नहीं मिलदे, घट मिलदे हन। ते अपनी मम्मी नू कहिंदा है कि मम्मी जी मेरा तां इत्थे दिल नहीं लगदा, मैनू ते अपने पुराने स्कूल दे बच्चे याद आउंदे आ,
ਜਿੱਥੇ ਮੇਰੇ ਬਹੁਤ ਸਾਰੇ ਦੋਸਤ ਸਨ ਤੇ ਉਹਨਾਂ ਦੀ ਮੰਮੀ ਨੇ ਉਹਨਾਂ ਨੂੰ ਕੀ ਸਮਝਾਇਆ ਕਿ ਕੋਈ ਗੱਲ ਨਹੀਂ ਬੇਟਾ, ਜਿੱਦਾਂ ਜਿੱਦਾਂ ਅਸੀਂ ਇੱਥੇ ਰਵਾਂਗੇ ਤੇਰੇ ਇੱਥੇ ਵੀ ਦੋਸਤ ਬਣ ਜਾਣਗੇ ਤੇ ਤੇਰਾ ਇੱਥੇ ਵੀ ਦਿਲ ਲੱਗਣਾ ਸ਼ੁਰੂ ਹੋ ਜਾਏਗਾ। ਤੇ ਪਿਆਰੇ ਬੱਚਿਓ, ਇਹੀ ਜਿਹੜੀ ਚੀਜ਼ ਹੈ ਸਾਡੇ ਇੱਕ ਪਰਿਵਾਰ ਦਾ ਹਿੱਸਾ ਹੈ, ਉਹਨਾਂ ਦੇ ਪਿਤਾ ਜੀ ਦਾ ਕੰਮ ਦੀ ਭਾਲ ਕਰਕੇ ਜਾਂ ਫਿਰ ਕੰਮ ਦੇ ਵਿੱਚ ਨਵੀਂ ਕਲੋਨੀ ਕਰਕੇ ਨਵੀਂ ਜਗ੍ਹਾ ਦੇ ਉੱਪਰ ਜਾਣਾ ਹੀ ਕੀ ਕਹਾਉਂਦਾ ਹੈ, ਪ੍ਰਵਾਸ ਕਹਾਉਂਦਾ ਹੈ। ਤੇ ਅਸੀਂ ਇਸ ਚੀਜ਼ ਦੇ ਬਾਰੇ ਵਿੱਚ ਹੋਰ ਵੀ ਜ਼ਿਆਦਾ ਵਿਸਥਾਰ ਦੇ ਨਾਲ ਅੱਗੇ ਜਾਣਕਾਰੀ ਸਾਂਝੀ ਕਰਦੇ ਹਾਂ। ਦੇਖੋ ਬੇਟਾ, ਹੁਣ ਤੁਹਾਨੂੰ ਅਸੀਂ ਇੱਕ ਛੋਟਾ ਜਿਹਾ ਕੰਮ ਦੇਣ ਜਾ ਰਹੇ ਹਾਂ। ਆਪਣੀਆਂ ਕਾਪੀਆਂ ਖੋਲ ਲਓ ਸਾਰੇ ਬੱਚੇ, ਸ਼ਾਬਾਸ਼। ਹਾਂਜੀ, ਹੁਣ ਤੁਹਾਨੂੰ ਇੱਕ ਅਸੀਂ ਪ੍ਰਸ਼ਨ ਲਿਖਣਾ ਹੈ ਤੇ ਤੁਸੀਂ ਉਸਦਾ ਜਵਾਬ ਕੱਲ ਨੂੰ ਆਪਣੀ ਕਾਪੀ ਦੇ ਉੱਪਰ ਲਿਖ ਕੇ ਰੱਖਣਾ ਹੈ। ਪਹਿਲਾਂ ਲਿਖੋ ਸਾਰੇ ਜਾਣੇ ਕਿ ਪ੍ਰਵਾਸ ਕੀ ਹੁੰਦਾ ਹੈ। ਪ੍ਰਵਾਸ ਕੀ ਹੁੰਦਾ ਹੈ? ਇੱਕ ਤੇ ਅਸੀਂ ਇਸ ਚੀਜ਼ ਦੇ ਬਾਰੇ ਵਿੱਚ ਆਪਣੇ ਜ਼ਰੂਰ ਲਿਖਣੇ ਹਨ ਕਿ ਤੁਹਾਨੂੰ ਕਿੰਨਾ ਸਮਝ ਆਇਆ, ਕੀ ਇਹਦਾ ਮਤਲਬ ਹੋਇਆ। ਅੱਛਾ, ਆਪਾਂ ਇਹਦੇ ਵਿੱਚ ਇੱਕ ਹੋਰ ਚੀਜ਼ ਵੀ ਜੇ ਸਾਂਝੀ ਕਰੀਏ ਕਿ ਜਦੋਂ ਸੋਨੂੰ ਆਪਣੇ ਪਰਿਵਾਰ ਦੇ ਨਾਲ ਉੱਥੇ ਨਵੀਂ ਜਗ੍ਹਾ ਦੇ ਉੱਪਰ ਜਾਂਦੇ ਆ ਤੇ ਕੀ ਉਹਨਾਂ ਦਾ ਉੱਥੇ ਦਿਲ ਲੱਗਿਆ ਸੀ? ਦੱਸੋ, ਸ਼ਾਬਾਸ਼। ਹਾਂਜੀ, ਹਾਂ ਬਿਲਕੁਲ, ਉਸਦਾ ਦਿਲ ਨਹੀਂ ਲੱਗਿਆ ਸੀ। ਤੇ ਇੱਕ ਚੀਜ਼ ਹੁਣ ਤੁਸੀਂ ਯਾਦ ਰੱਖਣੀ ਹੈ ਕਿ ਸੋਨੂੰ ਨੂੰ ਆਪਣੇ ਪਰਿਵਾਰ ਨਾਲ ਨਵੀਂ ਜਗ੍ਹਾ ਤੇ ਕਿਉਂ ਜਾਣਾ ਪਿਆ? ਹਾਂਜੀ, ਕਿਉਂ ਜਾਣਾ ਪਿਆ ਸੀ ਨਵੀਂ ਜਗ੍ਹਾ ਤੇ ਉਸਨੂੰ? ਇਹ ਵੀ ਤੁਸੀਂ ਆਪਣੀ ਕਾਪੀ ਦੇ ਉੱਪਰ ਨੋਟ ਕਰਨਾ ਹੈ ਕਿ ਉਸਨੂੰ ਨਵੀਂ ਜਗ੍ਹਾ ਦੇ ਉੱਪਰ ਕਿਉਂ ਜਾਣਾ ਪਿਆ। ਤੇ ਇਹਦੇ ਨਾਲ ਹੀ ਅਸੀਂ ਇਹਦੇ ਵਿੱਚ ਇੱਕ ਹੋਰ ਗੱਲ ਨੋਟ ਕਰਨੀ ਹੈ, ਅਸੀਂ ਆਪਣੇ ਘਰੋਂ ਲਿਖ ਕੇ ਲੈਣੀ ਹੈ, ਬੈਠੇ ਹੋਏ ਨੇ, ਕੱਲ ਨੂੰ ਅਸੀਂ ਇਸ ਚੀਜ਼ ਦੇ ਬਾਰੇ 'ਚ ਸਾਂਝ ਪਾਵਾਂਗੇ ਕਿ ਸੋਨੂੰ ਦਾ ਨਵੀਂ ਜਗ੍ਹਾ ਤੇ ਦਿਲ ਕਿਉਂ ਨਹੀਂ ਲੱਗ ਰਿਹਾ ਸੀ। ਸੋਨੂੰ ਦਾ ਨਵੀਂ ਜਗ੍ਹਾ ਤੇ ਦਿਲ ਕਿਉਂ ਨਾ ਲੱਗਾ, ਕਿ ਸੋਨੂੰ ਦਾ ਨਵੀਂ ਜਗ੍ਹਾ ਦੇ ਉੱਪਰ ਦਿਲ ਕਿਉਂ ਨਾ ਲੱਗਾ। ਇਹ ਸਾਡੇ ਘਰ ਦੇ ਵਾਸਤੇ ਦਿੱਤੇ ਜਾਣ ਵਾਲੇ ਸਾਡੇ 3 ਕੁ ਪ੍ਰਸ਼ਨ ਹਨ। ਅਤੇ ਅਸੀਂ ਇੱਕ ਹੋਰ ਚੀਜ਼ ਸਾਂਝੀ ਕਰਾਂਗੇ ਕਿ ਤੁਹਾਨੂੰ ਆਪਣੀ ਕਾਪੀ ਦੇ ਉੱਪਰ ਹੁਣ ਤੁਹਾਨੂੰ ਆਪਾਂ ਕੁਝ ਇੱਕ ਹੋਰ ਪ੍ਰਸ਼ਨ ਦੇਵਾਂਗੇ ਜਿਨ੍ਹਾਂ ਦੇ ਵਿੱਚੋਂ ਤੁਸੀਂ ਆਪਣੀ ਕਾਪੀ ਉੱਪਰ ਉਤਾਰ ਕੇ ਉਹਨਾਂ ਵਿੱਚੋਂ ਸਹੀ ਪ੍ਰਸ਼ਨ ਦੇ ਅੱਗੇ ਟਿੱਕ ਲਗਾਉਣੀ ਹੈ, ਸਹੀ ਉੱਤਰ ਦੇ ਅੱਗੇ ਟਿੱਕ ਲਗਾਉਣੀ ਹੈ। ਉਸਦੇ ਵੀ ਤੁਹਾਡੀ ਟੀਵੀ ਸਕਰੀਨ ਦੇ ਸਾਹਮਣੇ ਕੁਝ ਪ੍ਰਸ਼ਨ ਆ ਰਹੇ ਹਨ, ਤੁਸੀਂ ਇਹਨਾਂ ਨੂੰ ਧਿਆਨ ਦੇ ਨਾਲ ਦੇਖਣਾ ਹੈ ਅਤੇ ਇਹਨਾਂ ਦੇ ਵਿੱਚੋਂ ਸਹੀ ਜੋ ਉੱਤਰ ਹੋਵੇਗਾ ਉਸ ਅੱਗੇ ਟਿੱਕ ਲਗਾਉਣੀ ਹੈ। ਤੇ ਇਹ ਬੱਚੋ ਸਾਡਾ ਹੈ ਘਰ ਦਾ ਕੰਮ। ਹੁਣ ਤੁਸੀਂ ਇੱਕ ਅਗਲੀ ਤਸਵੀਰ ਵੱਲ ਵੇਖੋ ਅਤੇ ਸੋਚੋ ਕਿ ਪ੍ਰਵਾਸ ਦੇ ਕੀ ਕਾਰਨ ਹੋ ਸਕਦੇ ਹਨ। ਸ਼ਾਬਾਸ਼, ਸੋਚੋ ਕੀ ਕਾਰਨ ਹੋ ਸਕਦੇ ਹਨ ਪ੍ਰਵਾਸ ਦੇ। ਸ਼ਾਬਾਸ਼, ਬਹੁਤ ਵਧੀਆ। ਅਸੀਂ ਹੁਣ ਵੇਖਦੇ ਹਾਂ ਕਿ ਪ੍ਰਵਾਸ ਦੇ ਕੀ ਕਾਰਨ ਹੁੰਦੇ ਹਨ। ਪਹਿਲਾਂ ਤਾਂ ਮੁੱਖ ਕਾਰਨ ਅਸੀਂ ਮਹਿਸੂਸ ਕਰਦੇ ਹਾਂ ਕਿ ਆਰਥਿਕ ਕਾਰਨਾਂ ਕਰਕੇ ਪ੍ਰਵਾਸ ਹੁੰਦਾ ਹੈ, ਸਿਹਤ ਸਹੂਲਤਾਂ ਕਰਕੇ ਪ੍ਰਵਾਸ ਹੁੰਦਾ ਹੈ, ਵਿੱਦਿਅਕ ਸਹੂਲਤਾਂ ਕਰਕੇ ਅਤੇ ਬਹੁਤ ਤਰ੍ਹਾਂ ਦੇ ਸਮਾਜਿਕ ਕਾਰਨਾਂ ਕਰਕੇ ਵੀ ਪ੍ਰਵਾਸ ਦਾ ਚਲਨ ਬਹੁਤ ਜ਼ਿਆਦਾ ਵੱਧ ਗਿਆ ਹੈ। ਅਗਲੇ ਭਾਗ ਵਿੱਚ ਅਸੀਂ ਇਸ ਅਧਿਆਏ ਦੇ ਅਗਲੇ ਹਿੱਸੇ ਦੇ ਬਾਰੇ ਵਿੱਚ ਪੜ੍ਹਾਂਗੇ। ਤਦ ਤੱਕ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਧੰਨਵਾਦ।